गुड मॉर्निंग स्टूडेंट। ਇਲੈਕਟ੍ਰੋਸਟੈਟਿਕ ਲੈਕਚਰ ਇਹ ਰਾਜੇ 4th ਹੈ। 3 ਲੈਕਚਰ ਆਲਰੇਡੀ ਮੈਂ ਅਪਲੋਡ ਕਰ ਚੁੱਕਿਆ ਤੇ ਪ੍ਰੀਵੀਅਸ ਲੈਕਚਰ ਦੇ ਵਿੱਚ ਆਪਾਂ ਕੂਲਮ ਲਾ ਬਾਰੇ ਪੜ੍ਹਿਆ ਸੀਗਾ। ਉਹਦਾ ਥੋੜੀ ਜਿਹੀ ਕਨਸੈਪਚੁਅਲ ਪ੍ਰੋਬਲਮ ਹੈ, ਉਹ ਡਿਸਕਸ ਕਰ ਲੈਂਦੇ ਹਾਂ ਆਪਾਂ। ਤਾਂ ਕੀ ਹੈ ਰਾਜੇ, 4 ਆਇਡੈਂਟੀਕਲ ਮੈਟੈਲਿਕ ਸਫੀਅਰ ਨੇ ਤੁਹਾਡੇ ਕੋਲ ਜਿਹੜੇ ਕਿ ਟਰੀਟ ਕਰ ਰਹੇ ਨੇ ਪੁਆਇੰਟ ਸੋਰਸ ਦੀ ਤਰ੍ਹਾਂ। A ਐਂਡ B ਹੈਵ ਚਾਰਜ। A ਤੇ ਚਾਰਜ ਹੈਗਾ QA ਤੇ B ਤੇ ਚਾਰਜ ਹੈਗਾ QB ਤੇ ਉਹਨਾਂ ਦਾ ਡਿਸਟੈਂਸ ਹੈਗਾ R। ਫਿਰ A ਦੇ ਨਾਲ ਟੱਚ ਦੇ ਵਿੱਚ ਲੈ ਕੇ ਆਏ ਦੂਜਾ ਅਨਚਾਰਜ ਸਫੀਅਰ C ਤੇ B ਦੇ ਨਾਲ ਆਪਾਂ ਅਨਚਾਰਜ ਸਫੀਅਰ D ਟੱਚ ਦੇ ਵਿੱਚ ਲੈ ਕੇ ਆਏ ਤੇ ਇਹਨਾਂ ਦੋਨਾਂ ਦਾ ਸੈਪਰੇਸ਼ਨ ਜਿਹੜਾ ਹੈ A ਤੇ B ਦਾ ਫਿਰ ਆਪਾਂ ਰਿਡਿਊਸ ਕਰਤਾ R/2। ਹੁਣ ਦੱਸੋ ਜਿਹੜੀ ਨਵੀਂ ਇਲੈਕਟ੍ਰੋਸਟੈਟਿਕ ਫੋਰਸ ਬਣੂਗੀ A ਤੇ B ਦੇ ਵਿੱਚ ਉਹ ਪ੍ਰੀਵੀਅਸ ਫੋਰਸ ਨਾਲੋਂ ਕਿੰਨੀ ਵੱਧ ਹੋਏਗੀ ਜਾਂ ਘੱਟ ਹੋਏਗੀ। ਤਾਂ ਰਾਜੇ ਅਕੋਰਡਿੰਗ ਟੂ ਕੁਐਸਚਨ ਪਹਿਲਾਂ ਦੋ ਚਾਰਜ ਲਿੱਤੇ A ਤੇ B, ਆ ਲਿੱਤੇ ਰਾਜੇ। A ਤੇ ਚਾਰਜ ਕਿੰਨਾ ਹੈ QA ਤੇ B ਤੇ ਚਾਰਜ ਕਿੰਨਾ ਹੈ QB। ਡਿਸਟੈਂਸ ਕਿੰਨਾ ਇਹਨਾਂ ਦੇ ਵਿਚਕਾਰ R ਦਾ ਰਾਜੇ। ਫਿਰ ਮੈਂ ਕੀ ਕੀਤਾ, ਇੱਕ C ਅਨਚਾਰਜ ਪਲੇਸ ਲੈ ਕੇ ਆਇਆ A ਦੇ ਨੇੜੇ, ਇੱਕ D ਅਨਚਾਰਜ ਪਲੇਸ ਲੈ ਕੇ ਆਇਆ ਮੈਂ B ਦੇ ਨੇੜੇ ਤੇ ਇਹਦਾ ਡਿਸਟੈਂਸ ਮੈਂ R/2 ਕਰਤਾ। ਤਦੋਂ ਦੱਸੋ ਕਿੰਨੀ ਫੋਰਸ ਰਹਿ ਗਈ A ਤੇ B ਦੇ ਵਿੱਚ। ਤਾਂ ਰਾਜੇ ਸਭ ਤੋਂ ਪਹਿਲਾਂ ਫਸਟ ਕੇਸ ਦੇ ਵਿੱਚ ਓਰੀਜਨਲ ਫੋਰਸ ਤੁਹਾਨੂੰ ਪਤਾ ਹੈ ਕਿ ਆਪਣੇ ਕੋਲ ਇਲੈਕਟ੍ਰੋਸਟੈਟਿਕ ਫੋਰਸ ਜਾਂ ਕੂਲਮ ਫੋਰਸ ਕੀ ਕਹਿੰਦੀ ਹੈ, QA QB ਅਪੋਨ R ਦੀ ਸਕੁਏਅਰ ਇਨਟੂ K ਡਾਇਲੈਕਟ੍ਰਿਕ ਕਾਂਸਟੈਂਟ। ਇਹ ਫਸਟ ਹੈ ਰਾਜੇ। ਉਸ ਤੋਂ ਬਾਅਦ ਕੀ ਹੋਇਆ, ਆਪਾਂ ਇਹ ਸਫੀਅਰ ਦੇ ਨੇੜੇ ਇੱਕ C ਸਫੀਅਰ ਲੈ ਕੇ ਆਏ। ਜਦੋਂ ਇਹਦੇ ਟੱਚ ਦੇ ਵਿੱਚ ਕੀਤਾ ਤਾਂ A ਤੇ C ਦੇ ਵਿੱਚ ਜਿਹੜਾ ਚਾਰਜ ਹੈ ਉਹ ਇਕੁਅਲੀ ਡਿਸਟਰੀਬਿਊਟ ਹੋ ਜਾਊਗਾ। ਆਪਾਂ ਪੜ੍ਹਿਆ ਸੀਗਾ ਪ੍ਰੀਵੀਅਸ ਲੈਕਚਰ ਦੇ ਵਿੱਚ। ਇਸੇ ਤਰ੍ਹਾਂ ਜਦੋਂ B ਤੇ D ਆਪਾਂ ਨੇੜੇ ਲੈ ਕੇ ਆਵਾਂਗੇ ਤੇ B ਤੇ D ਦੇ ਵਿੱਚ ਚਾਰਜ ਜਿਹੜਾ ਹੈ ਇਕੁਅਲੀ ਡਿਸਟਰੀਬਿਊਟ ਹੋ ਜਾਊਗਾ, ਕਿਉਂਕਿ ਇਹ ਤਾਂ ਅਨਚਾਰਜ ਹੈ। ਇਹਦਾ ਮੰਨ ਲਓ ਪੂਰਾ ਚਾਰਜ QB ਹੈ ਤਾਂ ਹਾਫ ਇਹਨੂੰ ਦੇ ਦੂਗਾ ਤੇ ਹਾਫ ਇਹਦੇ ਕੋਲ ਰਹਿ ਜਾਊ। ਸਿਮਿਲਰਲੀ ਇਹਦੇ ਕੋਲ ਹਾਫ ਰਹਿ ਜਾਊਗਾ, ਇਹਦੇ ਕੋਲ ਹਾਫ ਰਹਿ ਜਾਊਗਾ। ਤੇ ਹੁਣ ਕੀ ਹੋਇਆ ਰਾਜੇ, ਇਸ ਕੇਸ ਦੇ ਵਿੱਚ ਨਾਓ ਚਾਰਜ A ਤੇ ਹੁਣ ਕਿੰਨਾ ਰਹਿ ਗਿਆ ਆਪਣੇ QA/2 ਤੇ ਨਾ ਉਹ ਚਾਰਜ B ਤੇ ਕਿੰਨਾ ਰਹਿ ਗਿਆ QB/2 ਤੇ ਡਿਸਟੈਂਸ ਕਿੰਨਾ ਕਰ ਲਿਆ ਆਪਾਂ ਨੇ R/2। ਇਹ ਉਦੋਂ ਹੈ ਰਾਜੇ ਜਦੋਂ ਆਪਾਂ C ਤੇ D ਅਨਚਾਰਜ ਕੰਡਕਟਰ ਜਿਹੜਾ ਅਨਚਾਰਜ ਸਫੀਅਰ ਜਿਹੜਾ ਹੈ A ਤੇ B ਦੇ ਨੇੜੇ ਲੈ ਕੇ ਆਏ, ਫਿਰ A ਤੇ B ਤੇ ਇਹ ਚਾਰਜ ਰਹਿ ਗਿਆ ਤੇ ਡਿਸਟੈਂਸ R ਰਹਿ ਗਿਆ ਰਾਜੇ। ਫਿਰ ਤੁਹਾਨੂੰ ਪਤਾ ਹੈ ਕੂਲਮ ਫੋਰਸ ਆਪਾਂ ਲਾਈਏ ਤਾਂ ਆਪਣੇ ਕੋਲ ਫਾਰਮੂਲਾ ਹੁੰਦਾ K QA QB। ਹੁਣ QA ਕਿੰਨਾ ਹੋ ਜਾਊਗਾ QA/2 ਤੇ QB ਵੀ ਕਿੰਨਾ ਹੋ ਜਾਊਗਾ QB/2, ਕਿਉਂਕਿ ਹੁਣ ਇਹਨਾਂ ਦੇ ਉੱਪਰ ਜਿਹੜਾ ਚਾਰਜ ਹੈ ਉਹ ਹਾਫ ਰਹਿ ਗਿਆ, ਕਿਉਂਕਿ ਹਾਫ ਚਾਰਜ ਜਿਹੜਾ ਹੈ ਉਹਨੇ ਡਿਸਟਰੀਬਿਊਟ ਕਰਤਾ C ਤੇ D ਨੂੰ ਰਾਜੇ। ਤੇ ਡਿਸਟੈਂਸ ਕਿੰਨਾ ਹੈ R/2 ਤੇ ਆਪਾਂ ਨੇ ਆਹ ਦੇਖਿਆ 4 ਬਣਿਆ, R ਦੀ ਸਕੁਏਅਰ ਰਾਜੇ, R2 ਦੀ ਸਕੁਏਅਰ ਹੁਣ ਸੀ ਉੱਪਰ ਚਲਾ ਗਿਆ 4, ਆ 4 ਨਾਲ 4 ਕੀ ਹੋ ਗਿਆ ਕੈਂਸਲ। ਤਾਂ ਆਪਣੇ ਕੋਲ ਜਿਹੜੀ ਹੁਣ ਫਾਈਨਲ ਫੋਰਸ ਆਈ ਉਹ ਵੀ ਕਿੰਨੀ ਆਈ QA QB ਅਪੋਨ R ਦੀ ਸਕੁਏਅਰ, ਪਹਿਲਾਂ ਵਾਲੀ ਹੀ ਫੋਰਸ ਆਈ। ਤਾਂ ਇਸ ਕਰਕੇ ਕੋਈ ਫਰਕ ਇਸ ਦੇ ਉੱਪਰ ਨਹੀਂ ਪਿਆ। ਜਦੋਂ ਆਪਾਂ A ਤੇ B ਦੇ ਨੇੜੇ ਇੱਕ C ਚਾਰਜ ਅਨਚਾਰਜ ਕੰਡਕਟਰ ਲੈ ਕੇ ਆਏ ਤਦੋਂ ਆਪਣੇ ਕੋਲ ਉਸ ਤੋਂ ਬਾਅਦ ਵੀ ਜਿਹੜਾ ਆਪਣੇ ਕੋਲ ਫੋਰਸ ਆ ਉਹ ਰਿਮੇਨ ਕੀ ਰਹੀ, ਸੇਮ ਰਹੀ ਰਾਜੇ। ਇਹ ਸੀਗੀ ਕਨਸੈਪਚੁਅਲ ਪ੍ਰੋਬਲਮ। ਨੈਕਸਟ ਆਉਂਦਾ ਰਾਜੇ ਆਰਟੀਕਲ ਕੂਲਮ ਲਾ ਇਨ ਵੈਕਟਰ ਫਾਰਮ। ਕੂਲਮ ਲਾ ਇਨ ਵੈਕਟਰ ਫਾਰਮ ਕਹਿ ਸਕਦੇ ਹਾਂ ਜਾਂ ਆਪਾਂ ਕਹਿ ਸਕਦੇ ਹਾਂ ਕਿ ਕੂਲਮ ਲਾ ਜਿਹੜਾ ਹੈ ਓਬੇ ਕਰਦਾ ਹੈ ਨਿਊਟਨ ਦੇ 3rd ਲਾ ਨੂੰ। ਇਹਦੇ ਲਈ ਮੈਂ ਕੀ ਕੀਤਾ, 2 ਪੁਆਇੰਟ ਚਾਰਜ ਦਿੱਤਾ, ਹਾਲ ਲਿੱਤੇ 2 ਪੁਆਇੰਟ ਚਾਰਜ ਲਿੱਤੇ, ਇੱਕ Q1 ਇੱਕ Q2। ਇਹਨਾਂ ਦੇ ਵਿੱਚ ਡਿਸਟੈਂਸ ਕਿੰਨਾ ਰੱਖਿਆ, R ਦਾ ਡਿਸਟੈਂਸ ਰੱਖਿਆ ਰਾਜੇ। ਪਹਿਲਾਂ ਇਹ ਦੂਰ ਸੀਗੇ ਰਾਜੇ, ਨਾ ਹੀ ਫੋਰਸ ਆਫ ਅਟਰੈਕਸ਼ਨ ਹੋਏਗੀ ਨਾ ਹੀ ਫੋਰਸ ਆਫ ਰਿਪਲਸ਼ਨ ਹੋਏਗੀ। ਇਸ ਕਰਕੇ ਮੈਂ ਕੀ ਕੀਤਾ, Q1 ਚਾਰਜ ਨੂੰ ਮੂਵ ਕਰਾਇਆ Q2 ਕੰਨੀ। ਤਾਂ ਇਸ ਕਰਕੇ ਆਪਣੇ ਕੋਲ ਆਹ ਯੂਨਿਟ ਵੈਕਟਰ ਲਾਇਆ R12। ਇਹਦਾ ਮਤਲਬ ਕੀ ਹੈ ਕਿ ਫਸਟ ਚਾਰਜ ਜਿਹੜਾ ਹੈ ਦੂਸਰੇ ਚਾਰਜ ਕੰਨੀ ਨੂੰ ਮੂਵ ਕਰ ਰਿਹਾ। ਸਿਮਿਲਰਲੀ Q2 ਚਾਰਜ ਨੂੰ ਮੈਂ R2 ਮਤਲਬ ਕਿੱਧਰ ਨੂੰ ਮੂਵ ਕਰਾਇਆ Q1 ਤਾਂ ਇਹਦੇ ਉੱਪਰ ਵੈਕਟਰ ਆਇਆ R21। ਇਹਦਾ ਮਤਲਬ ਕੀ ਹੈ ਰਾਜੇ ਕਿ ਆਪਣੇ ਕੋਲ ਦੂਸਰਾ ਚਾਰਜ ਜਿਹੜਾ ਹੈ ਪਹਿਲੇ ਚਾਰਜ ਕੰਨੀ ਨੂੰ ਮੂਵ ਕੀਤਾ। ਜਦੋਂ ਆਪਾਂ ਇਹਦੇ ਨੇੜੇ ਲੈ ਕੇ ਆਏ ਰਾਜੇ ਫਿਰ ਦੇਖਿਆ ਕਿ ਨਾ ਦੋਨਾਂ ਤੇ ਚਾਰਜ ਸੇਮ ਹੈ ਤਾਂ ਇਹ ਕੀ ਕਰੂਗਾ, ਰਿਪੈਲ ਕਰੂਗਾ। ਇਸ ਕਰਕੇ ਇਹ ਇੱਧਰ ਨੂੰ ਰਿਪਲਸ਼ਨ ਹੋਈ, ਇਸ ਕਰਕੇ ਇਹ ਇੱਧਰ ਨੂੰ ਰਿਪਲਸ਼ਨ ਹੋਈ। ਕਿੰਨੀ ਰਿਪਲਸ਼ਨ ਹੋਈ F12, ਇੱਧਰ ਕਿੰਨੀ ਰਿਪਲਸ਼ਨ ਹੋਈ F21। ਇਹਦਾ ਮਤਲਬ F12 ਦਾ ਮਤਲਬ ਕੀ ਹੈ, ਫੋਰਸ ਪਹਿਲੇ ਤੇ ਜਿਹੜੀ ਰਿਪਲਸ਼ਨ ਫੋਰਸ ਆ ਰਹੀ ਕਿਹਦੇ ਕਰਕੇ, ਦੂਜੇ ਕਰਕੇ, ਤੇ ਦੂਜੇ ਤੇ ਜਿਹੜੀ ਰਿਪਲਸ਼ਨ ਫੋਰਸ ਆ ਰਹੀ ਹੈ ਕਿਹਦੇ ਕਰਕੇ, ਪਹਿਲੇ ਕਰਕੇ। ਰਾਜੇ ਪਤਾ ਲੱਗ ਗਿਆ। ਪਹਿਲਾਂ ਆਪਾਂ 2 ਯੂਨਿਟ ਚਾਰਜ ਰੱਖੇ, ਇਹਨਾਂ ਦਾ ਡਿਸਟੈਂਸ R ਸੀਗਾ, ਇਹਨਾਂ ਦੇ ਵਿੱਚ ਆਪਣੇ ਕੋਈ ਅਟਰੈਕਸ਼ਨ ਰਿਪਲਸ਼ਨ ਨਹੀਂ ਸੀ। ਜਦੋਂ ਆਪਾਂ ਨੇੜੇ ਲੈ ਕੇ ਆਏ ਫਿਰ ਦੋਨੋਂ ਚਾਰਜ ਸੇਮ ਸੀਗਾ, ਇਸ ਕਰਕੇ ਇਹਨਾਂ ਦੇ ਫੋਰਸ ਆਫ ਰਿਪਲਸ਼ਨ ਲੱਗੀ। ਤੇ ਇਹਨਾਂ ਦੇ ਜਿਹੜੀ ਫੋਰਸ ਲੱਗੀ ਉਹੀ ਕਹਿ ਰਿਹਾ ਕਿ 2 ਪੁਆਇੰਟ ਚਾਰਜ ਇੱਥੇ Q1 ਤੇ ਇੱਕ Q2 ਲਿੱਤਾ, ਡਿਸਟੈਂਸ ਕਿੰਨਾ ਰੱਖਿਆ R। ਇਹਨਾਂ ਦੇ ਕੂਲਮ ਫੋਰਸ ਜਿਹੜੀ ਲੱਗੀ ਉਹ ਕਿੰਨੀ ਲੱਗੀ F12 ਤੇ ਕਿੰਨੀ K Q1 Q2 ਅਪੋਨ R ਦੀ ਸਕੁਏਅਰ। ਰਾਜੇ ਜੇ ਉਰੇ 12 ਹੈ ਤਾਂ ਉਰੇ R21 ਯੂਜ਼ ਕਰਨਾ। ਕਿਉਂ ਰਾਜੇ, ਆਪਣੇ ਕੋਲ ਜਿਹੜੀ F12 ਦਾ ਮਤਲਬ ਕੀ ਹੈ, ਫੋਰਸ ਪਹਿਲੇ ਚਾਰਜ 'ਤੇ ਲੱਗ ਰਹੀ ਹੈ ਕਿਹਦੇ ਕਰਕੇ, ਦੂਜੇ ਕਰਕੇ ਰਾਜੇ। ਤੇ ਉਰੇ ਆਪਣੇ ਕੋਲ R21 ਦਾ ਮਤਲਬ ਕੀ ਹੈ ਕਿ ਆਪਾਂ ਨੂੰ ਜਿਹੜਾ ਇਹਨੂੰ ਫੋਰਸ ਲਾ ਰਿਹਾ F12 ਤੇ ਕੌਣ ਲਾ ਰਿਹਾ, R21 ਲਾ ਰਿਹਾ ਰਾਜੇ। ਸਿਮਿਲਰਲੀ ਆਪਣੇ ਕੋਲ ਜੇ ਆਪਾਂ ਫੋਰਸ ਕੱਢਾਂਗੇ Q2 ਤੇ ਕਿਹਦੇ ਕਰਕੇ, Q1 ਕਰਕੇ। ਦੇਖੋ ਹੁਣ ਕਿਤੇ ਕੱਢ ਰਹੇ Q2 ਤੇ Q1 ਕਰਕੇ, ਕਿ Q2 ਤੇ ਫੋਰਸ ਲੱਗ ਰਹੀ ਹੈ ਕਿਤੇ ਕਰਕੇ, Q1 ਕਰਕੇ। ਤਾਂ ਉਹ ਹੈਗੇ K Q1 Q2 ਅਪੋਨ R ਦੀ ਸਕੁਏਅਰ। ਤਾਂ ਮੈਂ ਤੁਹਾਨੂੰ ਦੱਸਿਆ ਜੇ ਤੁਸੀਂ 21 ਲਓਗੇ ਤਾਂ ਉਰੇ ਕੀ ਆਊਗਾ R12। ਇਹਨੂੰ ਇਕੁਏਸ਼ਨ ਨੰਬਰ 2 ਦੇਤੀ ਰਹੇ। ਠੀਕ ਹੈ ਜੀ। ਨੈਕਸਟ ਆਪਣੇ ਕੋਲ
ਰਾਏ R12 ਤੇ R21 ਰਾਏ ਦੋਨੋਂ ਦੀ ਡਾਇਰੈਕਸ਼ਨ ਅਪੋਜਿਟ ਹੈ, ਤਾਂ ਵੈਕਟਰ ਦੇ ਵਿੱਚ ਜਦੋਂ ਡਾਇਰੈਕਸ਼ਨ ਅਪੋਜਿਟ ਹੋਏ ਤਾਂ ਆਪਾਂ ਕੀ ਲਿਖਦੇ ਹਾਂ, ਮਾਈਨਸ ਲਿਖਦੇ ਹਾਂ। ਤੇ ਫਿਰ ਆਪਾਂ ਨੇ R12 ਦੀ ਵੈਲਿਊ ਪੁੱਟ ਕਰਤੀ ਸੈਕਿੰਡ ਦੇ ਵਿੱਚ, ਆਪਣੇ ਕੋਲ R12 ਦੀ ਵੈਲਿਊ ਆਪਾਂ ਉਹਦੇ ਪੁੱਟ ਕੀਤੀ ਤਾਂ ਉਹਦੇ ਬਣ ਗਿਆ ਰਾਏ R21। ਤਾਂ ਆਪਾਂ ਦੇਖਿਆ ਕਿ Q1 Q2 ਅਪੋਨ R ਦੀ ਸਕੇਅਰ R21 ਇਹ ਕਿਹਦੇ ਕੋਲ ਆਊਗਾ, ਆਪਣੇ ਕੋਲ F12 ਦੇ ਰਾਏ। ਠੀਕ ਹੈ ਜੀ, ਤਾਂ ਉਹ ਤੋਂ ਦੇਖ ਰਹੇ ਹਾਂ ਕਿ ਉਹਦੇ ਨਿਊਟਨ ਦਾ ਥਰਡ ਲਾ ਓਬੇ ਹੋ ਰਿਹਾ, ਟੂ ਇਕੁਅਲ ਐਂਡ ਅਪੋਜਿਟ ਫੋਰਸ ਨੇ ਰਾਜੇ ਦੇ ਆ ਲਿਖਿਆ ਹੋਇਆ ਆਪਣੇ ਕੋਲ, ਫੋਰਸ ਐਗਜ਼ਰਟਡ ਬਾਈ ਦਾ 2 ਪੁਆਇੰਟ ਚਾਰਜ ਈਚ ਅਦਰ ਆਰ ਇਕੁਅਲ ਇਨ ਮੈਗਨੀਟਿਊਡ ਇਕੁਅਲ ਹੈ ਪਰ ਅਪੋਜਿਟ ਡਾਇਰੈਕਸ਼ਨ, ਇਹੀ ਨਿਊਟਨ ਦਾ ਥਰਡ ਲਾ ਕਹਿੰਦਾ। ਆ ਨੋਟ ਇੱਕ ਰਾਏ, ਇਫ ਮੰਨ ਲਓ Q1 ਤੇ ਪੋਜ਼ਿਟਿਵ ਹੋਵੇ ਤੇ Q2 ਆਪਣੇ ਕੋਲ ਨੈਗੇਟਿਵ ਹੋਵੇ, ਤਦੋਂ ਇਹ ਡਾਇਗਰਾਮ ਕਿਵੇਂ ਬਣੂਗੀ ਰਾਜੇ, ਉਹੀ ਸੇਮ Q1 ਪੋਜ਼ਿਟਿਵ ਹੈ Q2 ਨੈਗੇਟਿਵ ਹੈ, ਤਾਂ ਕੀ ਹੋਊਗਾ ਰਾਜੇ, ਇਹ ਆਪਣੇ ਕੋਲ ਇੱਧਰ ਨੂੰ ਦੇਖੋ ਆਹ ਪੋਜ਼ਿਟਿਵ ਹੈ, ਠੀਕ ਹੈ, ਆਹ ਕੀ ਹੈ ਆਪਣੇ ਕੋਲ ਨੈਗੇਟਿਵ ਹੈ, ਇੱਧਰ ਨੂੰ ਅਟਰੈਕਟ ਹੋਊਗਾ, ਇਹ ਇੱਧਰ ਨੂੰ ਅਟਰੈਕਟ ਹੋਊਗਾ। ਠੀਕ ਹੈ ਜੀ, ਇੱਧਰ ਨੂੰ ਮੂਵ ਕਰੂਗਾ, ਇਹ ਇੱਧਰ ਨੂੰ ਮੂਵ ਕਰੂਗਾ, ਇਹਦੇ ਵਿੱਚ ਆਪਣੇ ਕੋਲ ਬਾਹਰ ਨੂੰ ਜਾ ਰਿਹਾ ਸੀ ਰਾਜੇ। ਓਕੇ, ਨੈਕਸਟ ਆਉਂਦਾ ਰਾਜੇ SI ਯੂਨਿਟ ਆਫ ਚਾਰਜ। ਤੇ SI ਯੂਨਿਟ ਆਫ ਚਾਰਜ ਜਿਹੜਾ ਹੁੰਦਾ ਉਹ ਕੀ ਹੁੰਦਾ, ਕੂਲਮ ਤੁਸੀਂ ਪੜ੍ਹਿਆ ਹੋਇਆ। ਹੁਣ ਆਪਾਂ ਡਿਫਾਈਨ 1 ਕੂਲਮ ਦੀ ਡੈਫੀਨੇਸ਼ਨ ਕਰਾਂਗੇ। ਤਾਂ ਆਪਾਂ ਪੜ੍ਹਿਆ ਹੋਇਆ ਕੂਲਮ ਲਾ ਦੇ ਅਕੋਰਡਿੰਗ F ਕਿਹਦੇ ਕੋਲ ਹੈ 9 × 10⁹ Q1 Q2 ਅਪੋਨ R ਦੀ ਸਕੇਅਰ ਹੈ। ਆਪਾਂ ਕੀ ਕੀਤਾ, Q1 ਤੇ Q2 ਨੂੰ Q ਮੰਨ ਲਿਆ, ਫੋਰਸ ਮੈਂ ਲੈ ਲਈ 9 × 10⁹ ਨਿਊਟਨ, R ਕਿੰਨਾ ਲੈ ਲਿਆ 1 ਮੀਟਰ। ਇਹ ਸਾਰੀ ਵੈਲਿਊਜ਼ ਉਰੇ ਸਬਸਟੀਟਿਊਟ ਕੀਤੀ, ਤਾਂ ਆਪਾਂ ਉਰੇ ਸਬਸਟੀਟਿਊਟ ਕੀਤਾ, ਇਹ ਇਹਦੇ ਨਾਲ ਕੈਂਸਲ ਹੋ ਗਿਆ ਤੇ Q ਦੀ ਵੈਲਿਊ ਆ ਗਈ ±1 ਕੂਲਮ। ਤਾਂ ਉਹ ਤੋਂ 1 ਕੂਲਮ ਦੀ ਡੈਫੀਨੇਸ਼ਨ ਬਣ ਗਈ ਕਿ ਆਪਾਂ ਨੇ ਜੇ ਚਾਰਜ ਆਪਾਂ ਇਕੁਅਲ ਲਈਏ ਤੇ ਸਿਮਿਲਰ ਲਈਏ ਤੇ ਡਿਸਟੈਂਸ ਰੱਖੀਏ ਆਪਣੇ ਕੋਲ 1 ਮੀਟਰ ਦਾ, ਤੇ ਡਿਸਟੈਂਸ ਰੱਖੀਏ ਆਪਾਂ 1 ਮੀਟਰ ਦਾ, ਤੇ ਫੋਰਸ ਰੱਖੀਏ 9 × 10⁹ ਨਿਊਟਨ, ਤਾਂ ਉਹ 1 ਕੂਲਮ ਹੋ ਜਾਊਗਾ। ਤਾਂ 1 ਕੂਲਮ ਕੀ ਕਹਿੰਦਾ ਹੈ, 1 ਕੂਲਮ ਕੈਨ ਬੀ ਡਿਫਾਈਨਡ ਐਜ਼ ਚਾਰਜ ਵਿਚ ਰਿਪੈਲ ਇਕੁਅਲ ਐਂਡ ਸਿਮਿਲਰ ਵਿਦ ਦਾ ਫੋਰਸ 9 × 10⁹ ਨਿਊਟਨ। ਸੋ ਡਿਸਟੈਂਸ ਜੇ 1 ਮੀਟਰ ਰੱਖੀਏ ਤਾਂ ਆਪਣੇ ਕੋਲ ਉਹ ਕਿਹਦੇ ਕੋਲ ਹੋਊਗਾ, 1 ਕੂਲਮ ਦੇ ਕੋਲ ਹੋਊਗਾ। ਤੇ ਕੁਝ ਸਮਾਲਰ ਯੂਨਿਟ ਵੀ ਹੁੰਦੇ ਨੇ ਚਾਰ ਦੇ, 1 ਮਾਈਕਰੋ ਕੂਲਮ ਕਿਹਦੇ ਕੋਲ 10⁻⁶ ਕੂਲਮ, 1 ਨੈਨੋ ਕੂਲਮ ਕਿਹਦੇ ਕੋਲ 10⁻⁻9 ਕੂਲਮ ਦੇ ਰਾਜੇ। ਉਸ ਤੋਂ ਬਾਅਦ ਸੀਜੀਐਸ ਯੂਨਿਟ ਵੀ ਆਉਂਦਾ ਹੈ। ਸੀਜੀਐਸ ਯੂਨਿਟ ਜਿਹੜਾ ਹੁੰਦਾ ਉਹ ਹੁੰਦਾ ਆਪਣੇ ਕੋਲ ਸਟੈਟ ਕੂਲਮ ਹੈ। ਉਸ ਤੋਂ ਬਾਅਦ ਕਈ ਵਾਰ ਕੁਐਸਚਨ ਆਉਂਦਾ ਕੀ ਰਿਲੇਸ਼ਨ ਹੈ SI ਯੂਨਿਟ ਤੇ ਸੀਜੀਐਸ ਯੂਨਿਟ ਜਿਹੜਾ ਹੈ ਚਾਰਜ ਦਾ, ਤਾਂ 1 ਕੂਲਮ ਦੇ ਵਿੱਚ 3 × 10⁹ ਸਟੈਟ ਕੂਲਮ ਦੇ ਇਕੁਅਲ ਹੁੰਦਾ ਰਹੇ। ਤਾਂ SI ਯੂਨਿਟ ਕੂਲਮ ਹੁੰਦਾ ਹੈ, ਸੀਜੀਐਸ ਯੂਨਿਟ ਸਟੈਟ ਕੂਲਮ ਹੁੰਦਾ ਹੈ, ਤੇ 1 ਯੂਨਿਟ ਦੇ ਵਿੱਚ ਕਿੰਨੇ ਹੁੰਦੇ ਨੇ ਰਹੇ, 3 × 10⁻9 ਸਟੈਟ ਕੂਲਮ ਹੁੰਦੇ ਨੇ। ਠੀਕ ਹੈ ਜੀ, ਨੈਕਸਟ ਆਰਟੀਕਲ ਆਉਂਦਾ ਹੈ ਡਰਾਈਵ ਦਾ ਐਕਸਪ੍ਰੈਸ਼ਨ ਫॉर ਕੂਲਮ ਫੋਰਸ ਬਿਟਵੀਨ ਇਨ ਟਰਮ ਆਫ ਪੋਜੀਸ਼ਨ ਵੈਕਟਰ ਰਾਜੇ। ਹੁਣ ਦੇਖੋ ਰਾਜੇ, ਆਪਣੇ ਕੋਲ ਜਿਹੜਾ ਐਕਸਪ੍ਰੈਸ਼ਨ ਆਪਾਂ ਡਰਾਈਵ ਕਰਨਾ ਹੈ ਉਹ ਡਰਾਈਵ ਕਰਨਾ ਆਪਣੇ ਕੋਲ ਪੋਜੀਸ਼ਨ ਵੈਕਟਰ ਦੀ ਫਾਰਮ ਦੇ ਵਿੱਚ। ਮਤਲਬ ਪਹਿਲਾਂ ਉਹ ਸਿਸਟਮ ਫ੍ਰੀ ਸਪੇਸ ਦੇ ਵਿੱਚ ਪਿਆ ਸੀਗਾ, ਹੁਣ ਪੋਜੀਸ਼ਨ ਵੈਕਟਰ ਦੇ ਵਿੱਚ ਫਾਰਮ ਦੇ ਵਿੱਚ ਕਰਨਾ। ਜੇ ਪੋਜੀਸ਼ਨ ਵੈਕਟਰ ਦੀ ਫਾਰਮ ਦੇ ਵਿੱਚ ਕਰਨਾ ਤਾਂ ਆਪਾਂ ਉਹ ਚਾਰਜ ਨੂੰ ਸਿਸਟਮ ਦੇ ਉੱਪਰ ਲੈ ਕੇ ਜਾਵਾਂਗੇ। ਤਾਂ ਆਪਾਂ ਨੇ ਇਹ O X Y ਤੇ Z ਆਹ ਆਪਾਂ ਇੱਕ ਸਿਸਟਮ ਲਿੱਤਾ ਰਾਜੇ। ਉਹ ਕੰਸੀਡਰ ਕੀਤੇ 2 ਪੁਆਇੰਟ ਚਾਰਜ Q1 ਤੇ Q2। A ਪੁਆਇੰਟ ਤੇ ਇੱਕ ਆਪਾਂ Q1 ਚਾਰਜ ਲਿੱਤਾ, B ਪੁਆਇੰਟ ਤੇ ਆਪਾਂ Q2 ਚਾਰਜ ਲਿੱਤਾ। O ਤੋਂ ਲੈ ਕੇ A ਤੱਕ ਦਾ ਡਿਸਟੈਂਸ ਜਿਹੜਾ ਸੀਗਾ ਉਹ R1 ਸੀਗਾ, O ਤੋਂ ਲੈ ਕੇ B ਤੱਕ ਦਾ ਡਿਸਟੈਂਸ ਜਿਹੜਾ R2 ਸੀਗਾ। ਸਿਮਿਲਰਲੀ ਉਹੀ ਸਾਰੀ ਡਾਇਗਰਾਮ ਬਣੂਗੀ, ਪਹਿਲਾਂ ਇਹ ਅੰਦਰ ਨੂੰ ਆਣਗੇ ਰਾਜੇ, ਫਿਰ ਰਿਪਲਸ਼ਨ ਕਰਕੇ ਇਹ ਬਾਹਰ ਨੂੰ ਜਾਣਗੇ। ਬਸ ਇਹਦੇ 'ਚ ਤੇ ਪਿੱਛੇ ਕੂਲਮ ਲਾਈਨ 3 ਵੈਕਟਰ ਫਾਰਮ ਦੇ ਵਿੱਚ ਇਹੀ ਫਰਕ ਹੈ ਕਿ ਉੱਥੇ ਆਪਣੇ ਕੋਲ ਫ੍ਰੀ ਸਪੇਸ ਦੇ ਵਿੱਚ ਸੀਗਾ, ਇਹ ਕਿਸੇ ਸਿਸਟਮ ਦੇ ਉੱਪਰ ਪਿਆ ਰਹੇ। ਤਾਂ ਹੁਣ ਉਹੀ ਕੱਢਾਂਗੇ ਆਪਾਂ, ਕੂਲਮ ਫੋਰਸ ਕੱਢਾਂਗੇ Q2 ਤੇ ਡਿਊ ਟੂ Q1। ਤਾਂ ਰਾਜੇ ਆਹ ਆਪਾਂ ਨੇ ਫੋਰਸ ਕੱਢੀ F21 1/4πε0, ਚਾਰਜ ਕਿੰਨਾ ਉਰੇ Q1 ਤੇ Q2, ਉਰੇ ਡਿਸਟੈਂਸ ਰਾਜੇ AB ਹੈ, ਸਰਕੇ ਮੈਂ AB ਲਿੱਤਾ। ਤੇ ਰਾਜੇ ਆਪਾਂ ਵੈਕਟਰ ਦੀ ਫਾਰਮ ਵਿੱਚ ਲੈ ਰਹੇ ਹਾਂ ਤਾਂ ਆਪਾਂ ਨੂੰ ਨਾਲ ਯੂਨਿਟ ਵੈਕਟਰ ਵੀ ਲਾਣਾ ਪੈਂਦਾ ਡਾਇਰੈਕਸ਼ਨ ਨੂੰ ਸ਼ੋ ਕਰਨ ਲਈ। ਤੇ ਇਹ ਇਕੁਏਸ਼ਨ ਨੰਬਰ ਫਸਟ ਦੇਤੀ। ਤੇ ਤੁਸੀਂ +1 ਦੇ ਵਿੱਚ ਪੜ੍ਹਿਆ ਸੀਗਾ ਕਿ ਯੂਨਿਟ ਵੈਕਟਰ ਹਮੇਸ਼ਾ ਕਿਹਦੇ ਕੋਲ ਹੁੰਦਾ ਹੈ, ਵੈਕਟਰ ਅਪੋਨ ਵੈਕਟਰ ਦਾ ਮੈਗਨੀਟਿਊਡ। ਤਾਂ ਉਰੇ ਆਪਾਂ R ਕੈਪ ਸੀਗਾ ਤਾਂ R ਕੈਪ ਨੂੰ ਲਿਖ ਸਕਦੇ ਹਾਂ R ਵੈਕਟਰ ਅਪੋਨ R ਦਾ ਮੈਗਨੀਟਿਊਡ। ਠੀਕ ਹੈ ਜੀ। AB ਵੈਕਟਰ ਦੇ ਵਿੱਚ ਰਾਜੇ, ਵੈਕਟਰ ਦੇ ਵਿੱਚ ਹਮੇਸ਼ਾ ਜਦੋਂ ਆਪਾਂ ਕੋਈ ਵੈਕਟਰ ਵੈਲਿਊ ਕੱਢਦੇ ਹੁੰਦੇ ਆ ਤਾਂ AB ਹੈ, ਤਾਂ ਮਤਲਬ B ਦੇ ਵਿੱਚੋਂ A ਮਾਈਨਸ ਕਰਾਉਣਾ। B ਜਿਹੜਾ ਸੀਗਾ R2 ਵੈਕਟਰ, A ਜਿਹੜਾ ਸੀਗਾ R1 ਵੈਕਟਰ। ਤਾਂ ਇਸ ਕਰਕੇ ਇਹਨੇ ਲਿਖਿਆ R2 - R1 ਵੈਕਟਰ, ਤੇ ਇਹਨੂੰ ਰਿਪਰੈਜ਼ੈਂਟ ਆਪਾਂ ਕਰਦੇ ਹਾਂ R12। ਇਹ ਵੈਕਟਰ ਦੇ ਵਿੱਚ ਹਮੇਸ਼ਾ ਰਾਜੇ ਆਪਾਂ ਟਰਮੀਨਲ ਪੁਆਇੰਟ ਦੇ ਵਿੱਚ ਇਨੀਸ਼ੀਅਲ ਪੁਆਇੰਟ ਮਾਈਨਸ ਕਰਾਉਂਦੇ, ਯਾਦ ਰੱਖਿਓ। ਪਹਿਲਾਂ B ਲਵਾਂਗੇ, ਫਿਰ ਇਹ B ਸੀਗਾ R2 ਵੈਕਟਰ, ਇਹ ਸੀਗਾ R1 ਵੈਕਟਰ। ਇਹਨੂੰ ਆਪਾਂ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ ਰਾਜੇ। ਹੁਣ ਇਹ ਵੈਲਿਊਜ਼ ਤੁਸੀਂ ਉੱਪਰ ਸਬਸਟੀਟਿਊਟ ਕਰ ਦੇਣੀ ਹੈ ਰਾਜੇ। R ਕੈਪ ਦੀ ਜਗ੍ਹਾ ਆਪਾਂ ਲਿਖ ਸਕਦੇ ਹਾਂ R ਵੈਕਟਰ ਅਪੋਨ R ਵੈਕਟਰ ਦਾ ਮੈਗਨੀਟਿਊਡ, ਔਰ R1 AB ਦੀ ਜਗ੍ਹਾ ਆਪਾਂ ਲਿਖ ਸਕਦੇ ਹਾਂ R12।
ठीक है जी। आ मैगनीट्यूड ने, आ मैगनीट्यूड मल्टीप्लाई हो की बन गया क्यूब बन गया राजे अपने को। R12 ਨੂੰ ਆਪਾਂ लिख सकते हैं कि R2 माइनस R1, जिथे जिथे R12 है उत्थे मैं की पुट करता R2 माइनस R1 तो R2 माइनस R1। ये राजे फोर्स आई इन द टर्म ऑफ पोजीशन वैक्टर राजे। सिमिलरली जे F12 ਤੇ ਕੱਢਣਾ ਤਾਂ ਸਾਰਾ ਕੁਝ ਸੇਮ ਹੈ, ਬਸ R2 ਦੀ ਜਗ੍ਹਾ R1 ਆ ਜਾਊਗਾ ਤੇ R1 ਦੀ ਜਗ੍ਹਾ R2 ਵੀ ਆ ਗਿਆ। ਉਹੀ ਉੱਪਰ ਚੇਂਜ ਹੋਏਗਾ, ਉਹੀ ਨੀਚੇ ਚੇਂਜ ਹੋਏਗਾ। ਇਹ ਰਾਜੇ ਦੂਜਾ ਆਰਟੀਕਲ ਸੀਗਾ ਜਦੋਂ ਆਪਾਂ 2 ਪੁਆਇੰਟ ਚਾਰਜ ਨੂੰ ਪੋਜੀਸ਼ਨ ਵੈਕਟਰ ਦੀ ਫਾਰਮ ਦੇ ਵਿੱਚ ਰੱਖਿਆ। ਹੁਣ ਨੈਕਸਟ ਆਉਂਦਾ ਰਾਜੇ ਸੁਪਰਪੋਜੀਸ਼ਨ ਪ੍ਰਿੰਸੀਪਲ। ਇਹ ਆਪਣੇ ਕੋਲ ਕੀ ਆਰਟੀਕਲ ਹੈ? ਸੁਪਰਪੋਜੀਸ਼ਨ ਪ੍ਰਿੰਸੀਪਲ ਕਹਿੰਦਾ ਹੈ ਕਿ ਜੇ ਮੰਨ ਲਓ ਹੁਣ ਤੱਕ ਆਪਾਂ ਸਿਸਟਮ ਤੇ 2 ਚਾਰਜ पढ़े सीगे, पर मान लो जे सिस्टम ते N चार्ज पे होण, दोबारा आई रिपीट कि जे सिस्टम ते N चार्ज पे होण तो उन्हां N चार्ज का आपां टोटल फोर्स कढनी है तो उदों आपां सुपरपोजिशन प्रिंसिपल लावांगे। तो यह की कहता है, अकॉर्डिंग टू सुपरपोजिशन प्रिंसिपल जे नैट फोर्स कढनी है किसी गिवन पॉइंट चार्ज ते तो उहदे आले दुआले नंबर ऑफ चार्ज पे ने तो आपां कल्ले कल्ले दी फोर्स कढ के उन्हां सारियां दा सम करांगे, उन्हां सारियां दा आपां सम करांगे। राइट, रिपीट सुपरपोजिशन प्रिंसिपल की कहता है जे सिस्टम के उपर मान लो आ एक गिवन चार्ज है, ये आले दुआले N चार्ज पे ने तो आप की करांगे ना सारा दे कल्ले कल्ले दी फोर्स कढ़ांगे, फिर ना दा प्लस करावांगे, तब जाके सिस्टम के उपर टोटल फोर्स आपां नूं कूलम फोर्स मिलूगी। राजे हुण इहदे लई मैं की कीता, आपां नंबर ऑफ पॉइंट चार्ज ले ले Q1 Q2 Qn आ ले ले राजे Q1 Q2 अप टू Qn। हर एक दा पोजीशन वैक्टर कितनी R1 R2 ते Rn ते एक Q0 टेस्ट चार्ज ले लिया। टेस्ट चार्ज मतलब जिहदे आले दुआले ਆਪਾਂ ਨੇ फोर्स ਕੱਢਣੀ है। आह एक टेस्ट चार्ज लीता, ਇਹਦਾ यूनिट वैक्टर ਕੀ ਹੈ R0। ਤਾਂ ਪਹਿਲਾਂ ਆਪਾਂ ਨੇ Q01 ਕੱਢਿਆ, मतलब 0 ਤੇ 1 ਦੇ ਵਿੱਚ ਕਿੰਨੀ ਕੂਲਮ ਫੋਰਸ ਲੱਗ ਰਹੀ ਹੈ, 0 ਤੇ 2 ਦੇ ਵਿੱਚ ਕਿੰਨੀ ਕੂਲਮ ਫੋਰਸ ਲੱਗ ਰਹੀ ਹੈ, 0 ਤੇ 3 ਦੇ ਵਿੱਚ ਅਪ ਟੂ ਇਸੇ ਤਰ੍ਹਾਂ ਕੱਢਦੇ ਰਹਾਂਗੇ 0 ਤੋਂ ਲੈ ਕੇ N ਤੱਕ। ਤਾਂ ਲਿਖਿਆ ਰਾਜੇ ਮੈਂ F01 F02 ਤੇ F03। ਇਹਦਾ ਮਤਲਬ ਕੀ ਹੈ ਕਿ ਆਪਾਂ ਜਿਹੜਾ ਟੈਸਟ ਚਾਰਜ ਤੇ ਫੋਰਸ ਲੱਗ ਰਹੀ ਹੈ 1 ਕਰਕੇ, ਟੈਸਟ ਚਾਰਜ 'ਚ ਫੋਰਸ ਲੱਗ ਰਹੀ ਹੈ 2 ਕਰਕੇ, ਟੈਸਟ ਚਾਰਜ 'ਚ ਫੋਰਸ ਲੱਗ ਰਹੀ ਹੈ 3 ਕਰਕੇ, ਇਹਨਾਂ ਸਾਰਿਆਂ ਦਾ ਸਮ ਕਰਾਂਗੇ। ਇਹੀ ਸੁਪਰਪੋਜੀਸ਼ਨ ਪ੍ਰਿੰਸੀਪਲ ਆਪਾਂ ਨੂੰ ਕਹਿੰਦਾ। ਤਾਂ ਆਪਾਂ F01 ਕੱਢਿਆ, ਆਪਾਂ ਨੂੰ ਪਤਾ ਜਦੋਂ ਆਪਾਂ ਪੋਜੀਸ਼ਨ ਵੈਕਟਰ ਦੇ ਵਿੱਚ ਕੱਢ ਕੇ ਹਟੇ ਹਾਂ ਕਿ ਜੇ 2 ਪੁਆਇੰਟ ਚਾਰਜ ਹੋਣ ਆਪਣੇ ਕੋਲ ਤਾਂ ਕੂਲਮ ਫੋਰਸ ਕਿੰਨੀ ਲੱਗਦੀ ਹੈ 1/4 ਪਾਈ ਐਪਸਾਈਲਨ ਨੋਟ Q0 Q1 R0 ਮਾਈਨਸ R1 ਅਪੋਨ R0 ਮਾਈਨਸ R1 ਦੀ ਕਿਊਬ। ਸਿਮਿਲਰਲੀ F02 ਦੀ ਕਰ ਲਾਂਗੇ, ਫਿਰ ਇਹ ਸਾਰੀ ਵੈਲਿਊਜ਼ ਉਰੇ ਕੀ ਕਰ ਦਾਂਗੇ ਆਪਾਂ ਸਬਸਟੀਟਿਊਟ ਕਰ ਦਾਂਗੇ। ਆ ਦੇਖੋ F01 ਦੀ ਜਗ੍ਹਾ F01 ਦੀ ਵੈਲਿਊ, F02 ਦੀ ਜਗ੍ਹਾ F02 ਦੀ ਵੈਲਿਊ ਤੇ F0n ਦੀ ਜਗ੍ਹਾ ਆਪਾਂ ਨੇ F0n ਦੀ ਵੈਲਿਊ ਪੁੱਟ ਕਰਤੀ ਹੈ। ਠੀਕ ਹੈ ਜੀ। ਫਿਰ ਆਪਾਂ ਇਹਨੂੰ ਸਮੀਸ਼ਨ ਦੀ ਫਾਰਮ 'ਚ ਲਿਖਾਂਗੇ। ਸਮੀਸ਼ਨ ਦੇ ਵਿੱਚ ਕਿਵੇਂ Q0/4 ਪਾਈ ਐਪਸਾਈਲਨ ਨੋਟ ਬਾਹਰ ਆ ਜਾਊਗਾ ਰਾਜੇ, ਅੰਦਰ ਰਹਿ ਜਾਊਗਾ Q1 R0 ਮਾਈਨਸ RI। ਤਾਂ ਆਪਾਂ ਇਹਨੂੰ ਸਮੀਸ਼ਨ ਦੀ ਫਾਰਮ 'ਚ ਲਿਖਤਾ। ਸਮੀਸ਼ਨ ਹੁੰਦਾ ਅਲਜੈਬਰਿਕ ਸਮ I = 1 ਤੋਂ ਲੈ ਕੇ N ਤੱਕ ਚੱਲ ਰਿਹਾ ਰਾਜੇ। ਆ ਦੇਖੋ I ਰਿਪੀਟ ਕਰਨਾ ਆਪਣੇ ਕੋਲ ਦੁਬਾਰਾ ਮੈਂ ਕਿ ਆ ਦੇਖੋ ਇਹਦੇ ਵਿੱਚ ਕੀ ਸੀਗਾ 1/4 ਪਾਈ ਐਪਸਾਈਲਨ ਨੋਟ ਬਾਹਰ ਨਿਕਲ ਜਾਣਾ ਸੀ, Q0 ਬਾਹਰ ਨਿਕਲ ਜਾਣਾ ਸੀਗਾ, Q1 Q2 Qn ਤੱਕ ਜਾਣਾ ਸੀਗਾ ਰਾਜੇ। ਇਸ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਅਲਜੈਬਰਿਕ ਸਮ ਹੋ ਰਿਹਾ ਸੀ, ਇਸ ਕਰਕੇ ਮੈਨੂੰ ਸਮੀਸ਼ਨ ਦੀ ਫਾਰਮ ਦੇ ਵਿੱਚ ਲਿਖ ਲਿਆ। ਆ ਲਿਖ ਲਿਆ ਸਮੀਸ਼ਨ ਦੀ ਫਾਰਮ ਦੇ ਵਿੱਚ, ਔਰ ਜਿਹੜੇ ਕਾਮਨ ਸੀ ਕਾਮਨ ਕੱਢ ਲਏ, ਜਿਹਨੂੰ ਸਮੀਸ਼ਨ I = 1 ਤੋਂ ਲੈ ਕੇ N ਤੱਕ ਜਾ ਰਿਹਾ। ਇਹਦੀ ਇੰਪੋਰਟੈਂਸ ਕਿੱਥੇ ਹੈ ਪ੍ਰਿੰਸੀਪਲ ਸੁਪਰਪੋਜੀਸ਼ਨ ਦੀ? ਇਹ ਰਾਜੇ ਉੱਥੇ ਯੂਜ਼ ਹੁੰਦਾ ਰਹੇ ਜਿੱਥੇ ਆਪਣੇ ਕੋਲ ਇੱਕ ਚਾਰਜ ਦੇ ਆਲੇ ਦੁਆਲੇ ਨੰਬਰ ਆਫ ਚਾਰਜ ਪਏ ਹੋਣ, ਉਹਨਾਂ ਦੇ ਇਕੱਲੇ ਇਕੱਲੇ ਦੀ ਫੋਰਸ ਕਰਕੇ ਆਪਾਂ ਕੀ ਕਰਦੇ ਹਾਂ ਰਾਜੇ ਟੋਟਲ ਸਮ ਕਰਦੇ ਹਾਂ। ਸੁਪਰਪੋਜੀਸ਼ਨ ਪ੍ਰਿੰਸੀਪਲ ਸਮਝ ਆ ਗਿਆ ਰਾਜੇ। ਸੁਪਰਪੋਜੀਸ਼ਨ ਪ੍ਰਿੰਸੀਪਲ ਕੀ ਹੁੰਦਾ ਹੈ? ਜਦੋਂ ਸਿਸਟਮ ਦੇ ਉੱਪਰ ਇੱਕ ਚਾਰਜ ਦੇ ਆਲੇ ਦੁਆਲੇ ਨੰਬਰ ਆਫ ਚਾਰਜਿਸ ਹੋਣ ਤੇ ਆਪਾਂ ਉਹਦੀ ਟੋਟਲ ਫੋਰਸ ਕੱਢਣੀ ਤਾਂ ਇਕੱਲੇ ਇਕੱਲੇ ਫੋਰਸ ਨੂੰ ਆਪਾਂ ਕੱਢ ਕੇ ਫਿਰ ਉਹਨਾਂ ਦਾ ਅਲਜੈਬਰਿਕ ਸਮ ਕਰਨਾ। ਉਹ ਤੋਂ ਬਾਅਦ ਲਾਸਟ ਟੋਪਿਕ ਜਿਹੜਾ ਹੈ ਚਾਰਜ ਦਾ ਆਉਂਦਾ ਹੈ, ਉਹ ਆਉਂਦਾ ਹੈ ਕੰਟੀਨਿਊਸ ਚਾਰਜ ਡਿਸਟਰੀਬਿਊਸ਼ਨ। ਕੰਟੀਨਿਊਸ ਚਾਰਜ ਡਿਸਟਰੀਬਿਊਸ਼ਨ ਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਚਾਰਜ ਨੂੰ ਕਿਵੇਂ ਡਿਸਟਰੀਬਿਊਟ ਕਰਾਂਗੇ। ਚਾਰਜ ਨੂੰ ਡਿਸਟਰੀਬਿਊਟ ਕਰਨ ਦੇ 3 ਤਰੀਕੇ ਨੇ। ਇਹ ਅੱਗੇ ਜਾ ਕੇ ਇਹਦੀ ਐਪਲੀਕੇਸ਼ਨਸ ਆਉਣਗੀਆਂ, ਪਰ ਉਹ ਡੈਫੀਨੇਸ਼ਨ ਹੀ ਪੜ੍ਹਨੀਆਂ ਨੇ। ਤੇ 3 ਚੀਜ਼ਾਂ ਨੇ ਰਾਜੇ ਚਾਰਜ ਨੂੰ ਡਿਸਟਰੀਬਿਊਟ ਕਰਨ ਦੀਆਂ, ਇੱਕ ਲੀਨੀਅਰ ਚਾਰਜ ਡਿਸਟਰੀਬਿਊਸ਼ਨ, ਇੱਕ ਸਰਫੇਸ ਚਾਰਜ ਡਿਸਟਰੀਬਿਊਸ਼ਨ ਤੇ ਇੱਕ ਵੋਲਿਊਮ ਚਾਰਜ ਡਿਸਟਰੀਬਿਊਸ਼ਨ। ਤੇ ਰਾਜੇ ਲੀਨੀਅਰ ਚਾਰਜ ਡਿਸਟਰੀਬਿਊਸ਼ਨ ਦੇ ਵਿੱਚ ਕੀ ਹੁੰਦਾ ਹੈ ਕਿ ਚਾਰਜ ਨੂੰ ਆਪਾਂ ਡਿਸਟਰੀਬਿਊਟ ਕਰਦੇ ਹਾਂ ਕਿਸੇ ਲਾਈਨ ਦੇ ਉੱਪਰ। ਮੰਨ ਲਓ ਚਾਰਜ ਨੂੰ ਕਿਤੇ ਉੱਪਰ ਡਿਸਟਰੀਬਿਊਟ ਕਰ ਰਹੇ ਹਾਂ, ਕਿਸੇ ਲਾਈਨ ਦੇ ਉੱਪਰ ਚਾਰਜ ਨੂੰ ਡਿਸਟਰੀਬਿਊਟ ਕਰ ਰਹੇ ਹਾਂ, ਤਾਂ ਉਹ ਲੀਨੀਅਰ ਚਾਰਜ ਡਿਸਟਰੀਬਿਊਸ਼ਨ ਹੁੰਦਾ ਹੈ। ਉਹਨੂੰ ਡਿਨੋਟ ਆਪਾਂ ਲੈਮਡਾ ਦੇ ਨਾਲ ਕਰਦੇ ਹਾਂ। ਤਾਂ ਲੈਮਡਾ ਕਿਹਦੇ ਕੋਲ ਹੁੰਦਾ ਹੈ Q/L। ਇਹ ਫੋਰ ਐਗਜ਼ਾਮਪਲ ਚਾਰਜ ਹੋਣਾ ਲੌਂਗ ਵਾਇਰ। ਨੈਕਸਟ ਆਉਂਦਾ ਹੈ ਸਰਫੇਸ ਚਾਰਜ ਡਿਸਟਰੀਬਿਊਸ਼ਨ। ਤੇ ਲੀਨੀਅਰ ਚਾਰਜ ਡਿਸਟਰੀਬਿਊਸ਼ਨ 1D ਮਤਲਬ 1 ਡਾਇਮੈਂਸ਼ਨਲ ਵਿੱਚ ਯੂਜ਼ ਹੁੰਦਾ ਹੈ। ਤੇ ਸਰਫੇਸ ਚਾਰਜ ਡਿਸਟਰੀਬਿਊਸ਼ਨ ਕੀ ਹੁੰਦਾ ਹੈ? ਜਦੋਂ ਆਪਾਂ ਚਾਰਜ ਨੂੰ ਡਿਸਟਰੀਬਿਊਟ ਕਰਦੇ ਹਾਂ ਕਿਸੇ ਇੱਕ ਸਰਫੇਸ ਦੇ ਉੱਪਰ, ਜਿਵੇਂ ਸਪੇਸ ਦੇ ਉੱਪਰ ਕਰ ਰਹੇ ਹਾਂ, ਕਿਸੇ ਸ਼ੀਟ ਦੇ ਉੱਪਰ ਕਰ ਰਹੇ ਹਾਂ, ਤਾਂ ਇਹਨੂੰ ਡਿਨੋਟ ਕਰਦੇ ਹਾਂ ਆਪਾਂ ਸਿਗਮਾ ਦੇ ਨਾਲ। ਤਾਂ ਸਿਗਮਾ ਕਿਹਦੇ ਕੋਲ ਹੁੰਦਾ ਹੈ Q/S।
तो वॉल्यूम चार्ज डिस्ट्रीब्यूशन ये चार्ज में आप डिस्ट्रीब्यूट करते हैं किसी वॉल्यूम के उपर, जिमें कि किसी ब्रिक मतलब आप चार्ज करना हो किसी ब्रिक के उपर, तो इन्होंने डिपेंड इसका सिंबल जो है रो होंगे, तो रो कि इक्वल क्यू अपॉन वी। ए 1 डायमेंशनली, आ 2 डायमेंशनली, आह 3 डायमेंशनली। लीनियर चार्ज डिस्ट्रीब्यूशन के चार्ज कि डिस्ट्रीब्यूट होंगे एक लाइन के उपर, सरफेस चार्ज डिस्ट्रीब्यूशन के उपर चार्ज डिस्ट्रीब्यूट होंगे सरफेस के उपर, वॉल्यूम चार्ज डिस्ट्रीब्यूशन के चार्ज कि उपर डिस्ट्रीब्यूट होंगे वॉल्यूम के उपर, इसका सिंबल लैम्डा, इसका सिग्मा तो इसका रो। ठीक है राजे, इस तो बाद मैं थोड़ा एक ओवरव्यू दे दिंदा तुहानूं सारिਆਂ ਦਾ। ਆਪਾਂ की पढ़िया आ तो तुहानूं न्यूमैरिकल प्रॉब्लम सीगी, ये तो समझ आ गई होनी रहे। फिर अपन ने पढ़िया कूलम लाइन वैक्टर फॉर्म, ये की सीगा दो चार्ज दिते, दोनों चार्ज में पहले नेड़े लेके आए, फिर उन्होंने फोर्स ऑफ रिपल्शन क्रिएट हुई, फिर अपन ने प्रूव किया कि जी फोर्स लग रही है वो दोनों मैगनीट्यूड का इक्वल है बट डायरैक्शन की है वो अपोजिट है। उस तो बाद आप एस यूनिट ऑफ चार्ज पढ़िया, एस यूनिट ऑफ चार्ज की होंगे 1 कूलम राए। 1 कूलम कदों होंगे जो मैं डिस्टेंस 1 मीटर रखा, फोर्स अपने को 9 × 10⁻9 न्यूटन रखा, तो दोनों का चार्ज सेम रखा। तो सीजीएस यूनिट जोड़ा है वो कि होंगे अपने को स्टैट कूलम होंगे, तो रिलेशन जो एस आई तो सीजीएस के होंगे 1 कूलम के इक्वल 3 × 10⁻9 स्टैट कूलम के इक्वल होंगे। फिर अपन एक्सप्रैशन ड्राइव किया कूलम ला इन किहड़ी फॉर्म के अपने को पोजीशन वैक्टर, पोजीशन वैक्टर का मतलब जो चार्ज में आप किसी सिस्टम के उपर रख दिता जाए, तो वह जो मैगनीट्यूड आया वो राजे की आया अपने को 1/4π sin नॉट Q1 Q2 R2 - R1 अपॉन R2 - R1 दी क्यूब आई। फिर आप सुपरपोजिशन प्रिंसिपल ये मैं फिर भी दसता सीगा जो सिस्टम के उपर N चार्ज पे होण ते कल्ले कल्ले फोर्स कढ़ के उन्होंने सारा का की करना अपने अलजैब्रिक सम करना रहा है। ठीक है जी। तो लास्ट जोड़ा है अपने को कंटीन्यूस चार्ज डिस्ट्रीब्यूशन जिदे अपने चार्ज में डिस्ट्रीब्यूट किया लाइन के उपर, सरफेस एंड वॉल्यूम के उपर। ये राजे थोड़ी पहली सब यूनिट इलैक्ट्रिक चार्ज का थ्रैटिकल पार्ट कंप्लीट हो गया। नैक्सट आप थ्रैटिकल पार्ट इलैक्ट्रिक फील्ड का स्टार्ट करांगे, फिर उस तो बाद कंसैप्चुअल ते न्यूमैरिकल। ओके, थैंक यू।